ਉਦੋਂ ਜਦੋਂ ਕਿ ਪੰਜਾਬ ਸਰਕਾਰ ਅਤੇ ਮਾਨਯੋਗ ਜੇਲ੍ਹ ਮੰਤਰੀ ਸਾਹਿਬ ਦੀਆਂ ਹਦਾਇਤਾਂ 'ਤੇ ਸਮੇਂ ਸਮੇਂ 'ਤੇ ਗੁਰਦਾਸਪੁਰ ਦੀ ਪੁਲਿਸ ਵੱਲੋਂ SSP ਸਾਹਿਬ ਗੁਰਦਾਸਪੁਰ ਦੀ ਸੁਪਰਵਿਜ਼ਨ ਹੇਠ ਚੈਕਿੰਗ ਕੀਤੀ ਜਾਂਦੀ ਰਹੀ, ਜੋ ਆਪ ਜੀ ਨੂੰ ਪਤਾ ਪਿਛਲੇ ਕਈ ਦਿਨਾਂ ਤੋਂ ਉੱਥੋਂ ਮੋਬਾਈਲ ਅਕਸਰ ਮਿਲਦੇ ਰਹੇ ਨੇ ਜਿਨ੍ਹਾਂ ਦੇ ਰਿਗਾਰਡਿੰਗ ਅਸੀਂ ਜੋ ਲੀਗਲ ਕਾਰਵਾਈ ਬਣਦੀ ਉਹ ਕਰ ਚੁੱਕੇ ਹਾਂ। ਹੁਣ ਕੱਲ੍ਹ ਇੱਕ ਸਾਨੂੰ ਪੱਤਰ ਜੇਲ੍ਹ ਵਿਭਾਗ ਵੱਲੋਂ ਮਿਲਿਆ ਜਿਸ ਵਿੱਚ ਇੱਕ ਕੈਦੀ ਬਿਕਰਮਜੀਤ ਸਿੰਘ ਸਨ ਆਫ ਦਲਬੀਰ ਸਿੰਘ, ਇਹ ਕੈਦੀ ਹੈ ਡੱਲਾ ਪਿੰਡ ਦਾ ਥਾਣਾ ਸੇਖਵਾਂ ਵਿੱਚ, NDPS ਐਕਟ ਦਾ ਇਹਦੇ ਖਿਲਾਫ਼ ਕੇਸ ਰਜਿਸਟਰ ਹੋਇਆ ਸੀ। ਉਸ NDPS ਐਕਟ ਦੇ ਵਿੱਚ ਇਹ ਕਨਵਿਕਸ਼ਨ ਕੱਟ ਰਿਹਾ, ਸਜ਼ਾ ਕੱਟ ਰਿਹਾ। ਸਜ਼ਾ ਦੇ ਦੌਰਾਨ ਇਹ ਪੈਰੋਲ 'ਤੇ ਵਾਪਸ ਗਿਆ ਸੀ, ਛੁੱਟੀ ਗਿਆ ਸੀ। ਛੁੱਟੀ ਤੋਂ ਕੱਲ੍ਹ ਮਿਤੀ 27/5 ਨੂੰ ਇਹਦੀ ਵਾਪਸੀ ਸੀ। ਜਦੋਂ ਵਾਪਸੀ 'ਤੇ ਇਹਦੀ ਚੈਕਿੰਗ ਕੀਤੀ ਗਈ ਤਾਂ ਇਹਦੇ ਇਹਨੇ ਆਪਣੇ ਗੁਪਤ ਅੰਗ ਦੇ ਵਿੱਚ ਨਸ਼ੀਲੀਆਂ ਗੋਲੀਆਂ ਛੁਪਾ ਕੇ ਰੱਖੀਆਂ ਹੋਈਆਂ ਸੀ। ਇਸ ਤੋਂ ਸਾਨੂੰ ਕਰੀਬ 115 ਦੇ ਕਰੀਬ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ, ਜੋ ਸਾਨੂੰ ਜੇਲ੍ਹ ਡਿਪਾਰਟਮੈਂਟ ਨੇ ਸੂਚਿਤ ਕੀਤਾ, ਜਿਸ ਦੇ ਆਧਾਰ 'ਤੇ ਅਸੀਂ ਇਸ ਕੈਦੀ ਦੇ ਖਿਲਾਫ਼ NDPS ਦੀਆਂ ਰੈਲੇਵੈਂਟ ਸੈਕਸ਼ਨਸ ਦੇ ਤਹਿਤ ਕੇਸ ਰਜਿਸਟਰ ਕਰ ਰਹੇ ਹਾਂ। ਪਰਚਾ ਦਰਜ ਕਰਨ ਤੋਂ ਬਾਅਦ ਕੋਰਟ ਤੋਂ ਇਹਦੇ ਪ੍ਰੋਡਕਸ਼ਨ ਵਾਰੰਟ ਲਿਆ ਕੇ ਇਹਦਾ ਪੁਲਿਸ ਰਿਮਾਂਡ ਹਾਸਲ ਕਰਕੇ ਇਹਦੇ ਤੋਂ ਮਜ਼ੀਦ ਪੁੱਛਗਿੱਛ ਕੀਤੀ ਜਾਊਗੀ ਕਿ ਇਹ ਗੋਲੀਆਂ ਪਹਿਲਾਂ ਵੀ ਲੈਂਦਾ ਰਿਹਾ, ਇਹ ਗੋਲੀਆਂ ਆਪਣੇ ਵਾਸਤੇ ਲੈ ਕੇ ਆ ਰਿਹਾ ਸੀ ਜਾਂ ਕਿਸੇ ਹੋਰ ਨੂੰ ਅੰਦਰ ਜੇਲ੍ਹ ਸਪਲਾਈ ਕਰ ਰਿਹਾ ਸੀ।